सत श्री अकाल, नमस्कार सारे, ते वेलकम बैक टू माई चैनल। आई नो कि बहुत देर बाद वीडियो बना रहा हूँ एंड बहुत ज़्यादा टाइम हो गया लास्ट वीडियो नू। बे कुछ रीजन सके एंड मैं पिछले जी बीमार भी पै गया से, मैंने एक्चुअली कोविड हो गया से हमने, एंड हूँ मैं रिकवर हाँ। तो मैं सोचा घर बैठा तो नवे रूल्स के अकॉर्डिंग 5 दिन का आइसोलेशन होंगे, सो आइसोलेशन कंप्लीट हो गया बट हजे काम स्टार्ट नहीं किया। सो आई थॉट कि चलो वेले बैठने नालों नवी वीडियो बनाई जाए। एंड नाओ आ जो मुंडा बैठा नाल मेरे का नाम आदेश वीर एंड सरताज, जिदा तुम तो मेरी वीडियो जिसे देखे होना कि पहला नाल जो सरदार मुंडा होंगे सरताज तो वह ब्रदर है, ये हमने अजय इंडिया तो आया ही है। सो और कि लग रहा है कैनेडा आके? कैनेडा आके बहुत वाइया लग रहा, मतलब सारा कुछ विखते नव, सारा मॉल वगैरह, मतलब सारा कुछ बहुत ज्यादा सर्दी पै रही है। जिस दिन आया उस दिन -35 डिग्री टेम्परेचर से, बहुत ज्यादा स्नो आ रहा, मतलब बाहर जान लगे थोड़ा, मतलब बाहर जा रहे ठंड लगती है। चलो आके इत्थे सैटल होना, इहदे कोल तां चलो असीं हैगे आ, इहदा फ्रेंड है, इहदा ब्रदर हैगा, असीं हैगे फ्रेंड हैगे, हां असीं सारे ने इहनूं देख लिया, इहदे लई अकोमोडेशन देख ली, सब कुछ असीं अपने नाल रख रहे हां। पर जो कोई बंदा कला आता वो बहुत ज़्यादा टफ हो जाता वा। सो वो पहली जी कोशिश यही रहती है कि किमें जॉब लभी है ताकि पैसे आने स्टार्ट हो। जॉब जी आप मतलब फाइंड करनी ऑनलाइन फाइंड करनी चाहिए, ऑनलाइन उन्होंने गल करके या फिर उस कंपनी में जाके एम्पलॉयर मतलब फेस टू फेस गल करनी चाहिए। फर्स्ट ऑफ ऑल ट्राई करो कि ऑनलाइन अप्लाई करो, ठीक है, क्योंकि ओबियसली हजे ज़्यादा कुछ लागे छागे पता नहीं है, ठीक है। इंस्टेड ऑफ तुम अपना टाइम वेस्ट करोगे कि तुर के जाना हरेक कितने या फिर लोकल ट्रांसपोर्ट लैंड, ठीक है, वो तो पैसे लगने बस वगैरह या टैक्सी वगैरह लिए। सो एंड कोविड चलता पाया वा तो इंपलॉयर भी चाहूगा कि तुम ऑनलाइन अप्लाई करो, तुम ऑनलाइन जाओ अपने योग देखो कि जिथे लड़ सके। हम जिदा असं योगटन च बैठे हैं, ठीक है, गूगल पर गए जॉब्स इन योगटन, ठीक है, तुहानू सारी लिस्ट आ जाएगी, या फिर इंडीड ते जाओ, ठीक है, फिर तुहाडे कोल लिंकडइन हैगा वा, लिंकडइन ते जाओ, सैस्क जॉब्स हैगियां, मतलब बहुत सारी वैबसाइट है। तो ये चैक करना वा कि तुहाडे लागे छागे किहड़ी वैबसाइट्स जॉब वैबसाइट ज़्यादा चलदियां ने, ते जां फिर शहर का नाम भर के तुसीं जॉब्स इन फलानी सिटी सर्च मारो गूगल, तुहानू सारी लिस्ट आ जाणी आ, अप्लाई करो उत्थे। सैकेंड क्वेश्चन ये है कि जो आप जॉब की गल करनी है तो मतलब पे भी गल ना कर लेनी चाहिए या फिर थोड़ा जो रुक के करनी चाहिए? ओके, हाँ ये भी गल इंपोर्टेंट है कि जो भी तुम कि जॉब लैन जा रहे हो फस्ट ऑफ ऑल ये हमेशा ध्यान च रखो कि तुम फ्रैशर हो, ठीक है, थोड़े कोई एक्सपीरियंस नहीं है, ठीक है, तो तुम जी आसानी जॉब कितने मिलेगी, तुम फूड स्टोर मिल जूगी, ठीक है, किसी जी कोई अपना देसी है तो जे उन्हें कोई फैक्टरी खोली है वो वेयर हाउस के मिल जूगी, ठीक है। इतने रूल्स होंगे कि तुम्हें मिनीम पे तो मिलनी ही मिलनी है ना, हरेक प्रोविंस के अलग मिनीम पे वेजिस होंगे। तो अगर सस्कैचुआन की गल करिए सस्कैचुआन वन ऑफ द लोएसट मिनीम पे आता जैसे कि अराउंड $11.80 ने, बट ओंटारियो BC इन्हों ज़्यादा ने, अलबर्टा बहुत ज़्यादा ने, $15 है, $16 है। सो हमेशा कभी भी एक्सपैक्ट ना करो ये, क्योंकि अगर तुहाडे कोल एक्सपीरियंस नहीं है सो यही एक्सपैक्ट करो, तुहानू मिनिमम तो मिलेगी ही, ठीक है, पर आवर, बाकी जॉब के उत्ते डिपेंड आ, वेट करो और जो भी तुहानू ऑफर देणगे तुहानू ओह वेजिस लिखिया होणगे तुहाडे ऑफर दे, ये इंडिया वांगू नहीं है कि भाई मूँह बोल के दस दा कि हाँ इन्ना तो इन्नी आ जाओ इन्नी दे दांगे, तुहानू जो भी ऑफर लैटर देणगे ओह तुहानू इंटरव्यू लई बुलाणगे, इंटरव्यू देवो, जो तुम पास हो जाओगे तो दसणगे कि हाँ थोड़ी इन्नी वेजिज आ, तुम अगर नैगोशिएशन करना चाहते तो कर सकते हो कि हाँ भाई थोड़ी वधाओ या इदा, तो वो टोटली डिपेंड ऑन थोड़ी सिचुएशन से, थोड़े इंटरव्यू से, थोड़े इंपलॉयर के उत्ते कि किमें नैगोशिएशन करनी, तो किमें वध सकते। मतलब हम जिम्मे दसा कि इतने $11 पर आर मिलते हैं, लोएस्ट पे है ना, हाँ, ते फिर इदा भी होगा कि मतलब $11 पर अगर मिलते हैं तो 20 घंटे भी काम करोगे तो गुजारा हो जाएगा, तुम लीगली काम कर रहे हो, तो
ਐਕਸਟਰਾ ਕੰਮ ਕਰਕੇ ਤੁਹਾਨੂੰ ਡਰਨਾ ਨਹੀਂ ਪੈਣਾ ਕਿ ਬਈ ਕਿਤੇ ਸਾਡੀ ਕੋਈ ਰਿਪੋਰਟ ਨਾ ਕਰਦੇ ਕਿ ਅਸੀਂ ਐਕਸਟਰਾ ਕੈਸ਼ 'ਤੇ ਕਰਦੇ ਪਏ, ਕਿਉਂਕਿ ਬਹੁਤ ਜ਼ਿਆਦਾ ਸੀਨ ਹੋਏ ਨੇ ਇੱਦਾਂ ਦੇ ਕਿ ਬੰਦੇ ਕੈਸ਼ 'ਤੇ ਕੰਮ ਕਰ ਦਿੰਦੇ ਆ, ਕੋਈ ਜਿੱਦ ਵਿੱਚ ਆ ਕੇ ਕੋਈ ਹੈ ਨਾ ਕਿਸੇ ਦੀ ਰਿਪੋਰਟ ਕਰ ਦਿੰਦਾ ਅਤੇ ਬਾਅਦ 'ਚ ਡਿਪੋਰਟ ਹੋ ਜਾਂਦਾ, ਬਾਅਦ 'ਚ ਪਛਤਾਉਂਦੇ ਕਿ ਨਹੀਂ ਕਿਉਂ ਕੀਤਾ। ਸੋ ਭਾਵੇਂ ਇੱਥੇ ਤੁਹਾਡੀ ਮਿਨੀਮਮ ਵੇਜਿਸ ਘੱਟ ਹੋ ਗਏ, ਬਟ ਤੁਹਾਡੇ ਐਕਸਪੈਂਸਿਸ ਵੀ ਉੱਦਾਂ ਦੇ ਹੀ ਹੋਣਗੇ। ਐਕਸਪੈਂਸਿਸ ਵੀ ਘੱਟ ਹੋਣ, ਤੁਹਾਡਾ ਰੈਂਟ ਘੱਟ ਹੋਏਗਾ, ਤੁਹਾਡੀ ਗਰੋਸਰੀ ਤਾਂ ਚਲੋ ਤੁਸੀਂ ਜਿੱਦਾਂ ਦੀ ਖਾਣੀ ਖਾਣੀ ਆ, ਬਟ ਤੁਹਾਡੇ ਲੋਕਲ ਟਰਾਂਸਪੋਰਟੇਸ਼ਨ ਦੇ ਖਰਚੇ ਘੱਟ ਹੋਣਗੇ। ਮਤਲਬ ਓਵਰਆਲ ਉਹ ਗੱਲ ਉੱਥੇ ਹੀ ਆ ਜਾਂਦੀ ਆ ਕਿ ਵੱਡੀਆਂ ਸਿਟੀ ਵਿੱਚ ਤੁਸੀਂ ਕੰਮ ਵੱਧ ਕਰ ਲਓਗੇ, ਕੈਸ਼ 'ਤੇ ਮਿਲ ਜੂਗਾ, ਜਾਂ ਫਿਰ ਠੀਕ ਹੈ ਤੁਹਾਡੇ ਵੇਜਿਸ ਜ਼ਿਆਦਾ ਹੋ ਗਏ ਬਟ ਤੁਹਾਡੇ ਖਰਚੇ ਵੀ ਜ਼ਿਆਦਾ ਹੋ। ਹਾਂ, ਇਹ ਚੀਜ਼ਾਂ ਹੁੰਦੀਆਂ। ਐਂਡ ਜੋਬ ਮੈਂ ਫਾਈਂਡ ਕਰਨੀ ਆ, ਜਦੋਂ ਜੋਬ ਆਪਾਂ ਉਹਨਾਂ ਨਾਲ ਇੰਪਲੋਇਰ ਨਾਲ ਗੱਲ ਕਰਨੀ ਆ, PR ਪੇਪਰਸ ਦੀ ਪਹਿਲਾਂ ਗੱਲ ਕਰ ਲੈਣੀ ਚਾਹੀਦੀ ਆ, ਜਾਂ ਫਿਰ ਮਤਲਬ ਥੋੜ੍ਹਾ ਜੋਬ ਦਾ ਐਕਸਪੀਰੀਅੰਸ ਗੇਨ ਕਰਕੇ ਉਹ ਤੋਂ ਬਾਅਦ ਗੱਲ ਕਰਨੀ ਚਾਹੀਦੀ ਆ? ਫਸਟ ਆਫ ਆਲ ਤੁਸੀਂ ਅਗਰ ਇੱਥੇ ਜੋਬ ਸਟੱਡੀ, ਤੁਸੀਂ SNP ਜਾਂ ਫਿਰ PR ਦੀ ਟੈਨਸ਼ਨ ਨਹੀਂ ਲੈਣੀ ਸਟਾਰਟਿੰਗ ਦੇ ਵਿੱਚ। ਹਮੇਸ਼ਾ ਇਹੀ ਕਰਨਾ ਕਿ ਤੁਸੀਂ ਜੋਬ ਮਿਲੋ, ਤੁਹਾਡਾ ਬਿਹੇਵੀਅਰ ਵਧੀਆ ਹੋਵੇ, ਤੁਸੀਂ ਕੰਮ ਵਧੀਆ ਕਰੋ, ਤੁਹਾਡਾ ਇੰਪਲੋਇਰ ਤੁਹਾਡੇ ਤੋਂ ਖੁਸ਼ ਹੋ ਜਾਵੇ, ਤੁਹਾਨੂੰ ਖੁਦ ਹੀ ਔਫਰ ਕਰੂਗਾ, ਠੀਕ ਹੈ। ਬਟ ਅਗਰ ਨਹੀਂ ਵੀ ਕਰਦਾ ਉਹ 'ਚ, ਉਹ ਤਾਂ ਚਲੋ ਬਾਅਦ ਦੀ ਗੱਲ ਆ, ਬਟ ਜਦੋਂ ਤੁਸੀਂ 4-5 ਮਹੀਨੇ ਕੰਮ ਕਰ ਲਓਗੇ ਤੁਹਾਨੂੰ ਆਪਣੇ ਪਤਾ ਲੱਗਣ ਲੱਗ ਜੂ ਕਿ ਹਾਂ ਅਸੀਂ ਕਿਹੜੀ ਚੀਜ਼ ਕਿਹੜੀ ਨੈਕਸਟ ਜੋਬ ਕਰਨੀ ਹੈ, ਜਾਂ ਫਿਰ ਕਿਹੜਾ ਇੰਪਲੋਇਰ ਤੁਹਾਨੂੰ ਸਪੋਂਸਰ ਕਰੂਗਾ, ਜਾਂ ਇਹ ਜੋਬ ਤੁਹਾਨੂੰ ਸਪੋਂਸਰ ਕਰ ਸਕੂਗੀ ਨਹੀਂ ਸਕੂਗੀ। ਤੁਹਾਡੇ ਕੋਲ ਬਹੁਤ ਟਾਈਮ ਹੁੰਦਾ ਵਾ ਕੰਮ ਸਟੱਡੀ ਕੰਪਲੀਟ ਕਰਕੇ, ਉਸ ਤੋਂ ਬਾਅਦ ਤੁਹਾਡਾ ਵਰਕ ਪਰਮਿਟ ਵੀ ਆਏਗਾ, ਤੁਹਾਡਾ ਕਾਫੀ ਟਾਈਮ ਹੁੰਦਾ ਵਾ ਇਹ ਸੋਚਣ ਦੇ ਲਈ ਅਤੇ ਇਹ ਜੋਬ ਕੋਈ ਇਹੋ ਜਿਹਾ ਇੰਪਲੋਇਰ ਲੱਭਣ ਲਈ ਜਿਹੜਾ ਤੁਹਾਨੂੰ ਜੋਬ ਆਫਰ ਕਰੇਗਾ। ਸੋ ਇਹੋ ਜਿਹੀ ਕੋਈ ਤੁਸੀਂ ਉਹ ਨਹੀਂ ਕਰਨੀ ਹੈਗੀ, ਹੜਬੜਾਹਟ ਨਹੀਂ ਕਰਨੀ, ਜਲਦਬਾਜ਼ੀ ਨਹੀਂ ਕਰਨੀ ਕਿ ਅਸੀਂ ਜੋਬ ਉਹੀ ਲੈਣੀ ਹੈ ਕਿ ਜਿੱਥੇ ਸਾਨੂੰ ਇੰਪਲੋਇਰ ਸਾਨੂੰ ਸਪੋਂਸਰ ਕਰੇ ਜਾਂ ਫਿਰ SNP ਦੇਵੇ। ਸੋ ਇਹ ਕੰਮ ਨਹੀਂ ਕਰਨਾ, ਪਹਿਲਾਂ ਤੁਸੀਂ ਜੋਬ ਲੱਭੋ, ਪੈਸੇ ਕਮਾਓ, ਹੌਲੀ ਹੌਲੀ ਤੁਸੀਂ ਇੱਥੋਂ ਦੇ ਜਿਹੜੇ ਰਿਵਾਜ਼ ਨੇ, ਰੀਤੀ ਰਿਵਾਜ਼ ਨੇ ਜਿਹਨੂੰ ਆਪਾਂ ਕਹੀਦਾ, ਉਹ ਸਿੱਖੋ ਕਿ ਕਿਵੇਂ ਕੰਮ ਹੁੰਦਾ ਇੱਥੇ, ਫਿਰ ਤੁਸੀਂ ਉਹ ਤੁਹਾਡਾ ਨੈਕਸਟ ਸਟੈਪ ਹੋਣਾ ਚਾਹੀਦਾ ਆਫਟਰ ਸਟੱਡੀ, ਸਟੱਡੀ ਵੱਲ ਤੁਹਾਡਾ ਕੰਸਨਟ੍ਰੇਟ ਪਹਿਲਾਂ ਹੋਣਾ ਚਾਹੀਦਾ। ਨੈਕਸਟ ਕੁਐਸਚਨ ਮੇਰਾ ਇਹ ਆ ਕਿ ਜਦੋਂ ਆਪਾਂ ਜਾਂ ਫਿਰ ਕੋਈ ਨਵਾਂ ਸਟੂਡੈਂਟ ਆਉਂਦਾ ਵਾ ਇੱਥੇ, ਉਹਨੂੰ ਕਲਾਸਿਸ ਸ਼ੁਰੂ ਹੋਣ ਤੋਂ ਪਹਿਲਾਂ ਜੋਬ ਲੱਭ ਲੈਣੀ ਚਾਹੀਦੀ ਹੈ, ਜਾਂ ਫਿਰ ਕਲਾਸਿਸ ਸ਼ੁਰੂ ਸਟਾਰਟ ਹੋਣ ਤੋਂ ਬਾਅਦ ਚਾਹੀਦੀ ਲੱਭਣੀ? ਓਕੇ, ਜੋਬ ਲੱਭੋ, ਜੋਬ ਸਿਕਿਓਰ ਕਰੋ। ਇੱਦਾਂ ਤਾਂ ਹੈ ਨਹੀਂ ਕਿ ਬਈ ਤੁਸੀਂ ਅੱਜ ਅਪਲਾਈ ਕੀਤਾ ਅਤੇ ਤੁਹਾਨੂੰ ਅੱਜ ਹੀ ਜੋਬ ਲਈ ਇੰਟਰਵਿਊ ਆ ਜਾਣਾ, ਠੀਕ ਹੈ। ਭਾਵੇਂ ਔਨਲਾਈਨ ਆ, ਜਲਦੀ ਪ੍ਰੋਸੈਸ ਆ, ਪਰ ਟਾਈਮ ਲੱਗਦਾ ਵਾ, ਕਿਉਂਕਿ ਹੁਣ ਜਿਹੜਾ ਵੀ HR ਹੋਊਗਾ ਜਾਂ ਫਿਰ ਜਿੰਨੇ ਵੀ ਤੁਹਾਨੂੰ ਹਾਇਰ ਕਰਨਾ, ਉਹ ਇੱਕ ਜਣੇ ਦਾ ਰਿਜ਼ਿਊਮੇ ਨਹੀਂ, ਬਹੁਤ ਜਣੇ ਦੇ ਰਿਜ਼ਿਊਮੇ ਆਏ ਹੁੰਦੇ ਆ। ਐਂਡ ਇੱਦਾਂ ਨਾ ਕਰੋ ਕਿ ਤੁਸੀਂ ਇੱਕ ਜਗ੍ਹਾ 'ਚ ਅਪਲਾਈ ਕਰਕੇ ਛੱਡ ਦਿਓ ਅਤੇ ਤੁਸੀਂ ਉੱਥੇ ਵੇਟ ਕਰੋ, ਬਹੁਤ ਮਲਟੀਪਲ ਜਗ੍ਹਾ 'ਤੇ ਅਪਲਾਈ ਕਰੋ, ਅਪਲਾਈ ਕਰਦੇ ਰਹੋ, ਠੀਕ ਹੈ। ਜੋਬ ਲਈ ਇੰਟਰਵਿਊ ਆ ਗਿਆ, ਭਾਵੇਂ ਪਹਿਲੇ ਆ ਗਿਆ, ਪਹਿਲੇ ਜਾਓ, ਉਹਨਾਂ ਨੂੰ ਦੱਸ ਦਿਓ ਕਿ ਮੇਰੀ 19 ਤਰੀਕ ਨੂੰ ਮੇਰਾ ਜਿਹੜਾ ਕਲਾਸਿਸ ਸਟਾਰਟ ਹੋ ਰਹੀਆਂ, ਮੈਨੂੰ ਸਕੈਡਿਊਲ ਉਦੋਂ ਮਿਲਣਾ ਵਾ। ਕਿਉਂਕਿ ਤੁਸੀਂ ਇੱਦਾਂ ਹੋਊਗਾ ਕਿ ਅਗਰ ਤੁਸੀਂ ਪਹਿਲਾਂ ਜੋਬ ਲੈ ਆਏ ਹੋ, ਠੀਕ ਹੈ, ਤੁਸੀਂ ਜੋਬ ਸਟਾਰਟ ਕਰਤੀ ਅਤੇ 5 ਦਿਨਾਂ ਨੂੰ ਜਾਂ ਹਫ਼ਤੇ ਬਾਅਦ ਤੁਹਾਡੇ ਕਲਾਸਿਸ ਸਟਾਰਟ ਹੋਏ, ਤੁਹਾਡਾ ਸਕੈਡਿਊਲ ਚੇਂਜ ਹੋ ਗਿਆ, ਅਤੇ ਹੁਣ ਅਗਲਾ ਤੁਹਾਨੂੰ ਅਕੋਮੋਡੇਟ ਨਹੀਂ ਕਰ ਸਕਦਾ, ਕਿਉਂਕਿ ਉਹਨੂੰ ਤੁਹਾਡੇ ਜਿਸ ਸਕੈਡਿਊਲ ਦੇ ਅਕੋਰਡਿੰਗ ਜਿਸ ਟਾਈਮ ਤੁਸੀਂ ਫ੍ਰੀ ਹੋ ਉਹਨੂੰ ਉਸ ਟਾਈਮ ਮਿਲਣਾ ਨਹੀਂ ਚਾਹੀਦਾ, ਫਿਰ ਤੁਸੀਂ ਉੱਧਰੋਂ ਨਿਕਲ ਜਾਓਗੇ, ਕੀ ਫਾਇਦਾ ਹੋਊਗਾ, ਰਾਈਟ? ਸੋ ਹਮੇਸ਼ਾ ਇਹ ਆਪਣੇ ਇੰਪਲੋਇਰ ਦੇ ਨਾਲ ਕਲੀਅਰ ਕਰ ਦਿਉ ਕਿ ਬਈ ਮੇਰਾ ਜਿਹੜੀ ਕਲਾਸਾਂ ਨੇ 19 ਤਰੀਕ ਨੂੰ ਸਟਾਰਟ ਹੋ ਰਹੀਆਂ ਨੇ, ਮੈਨੂੰ ਇੰਟਰਵਿਊ ਦੇ ਦਿਉ, 19 ਤਰੀਕ ਨੂੰ ਸਟਾਰਟ ਹੋ ਰਹੀਆਂ ਨੇ, ਮੈਂ ਤੁਹਾਨੂੰ ਆਪਣੀ ਜਿਹੜੀ ਅਵੇਲੇਬਿਲਟੀ ਆ ਉਹ 19 ਤਰੀਕ ਤੋਂ ਬਾਅਦ ਜਦੋਂ ਮੈਨੂੰ ਮੇਰਾ ਸਕੈਡਿਊਲ ਫਿਕਸ ਹੋ ਜਾਏਗਾ ਉਸ ਤੋਂ ਬਾਅਦ ਦਊਂਗਾ, ਅਤੇ ਜੇ ਤੁਸੀਂ ਚਾਹੁੰਦੇ ਤਾਂ ਮੈਂ ਆਪਣੀ ਜੋਬ ਵੀ ਉਸ ਤੋਂ ਬਾਅਦ ਸਟਾਰਟ ਕਰ ਲਊਂਗਾ। ਐਟਲੀਸਟ ਤੁਹਾਡੀ ਜੋਬ ਸਿਕਿਓਰ ਹੋ ਗਈ। ਹਮੇਸ਼ਾ ਟਰਾਈ ਕਰੋ ਕਿ ਸਭ ਕੁਝ ਕਲੀਅਰ ਰੱਖੋ ਆਪਣੇ ਇੰਪਲੋਇਰ ਦੇ ਨਾਲ ਕਿ ਇੱਦਾਂ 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 ਕਿ ਮੇਰਾ ਇੰਨਾ ਸਕੈਡਿਊਲ ਆ, ਇੱਦਾਂ ਹੋ ਸਕਦਾ ਵਾ। ਅਗਰ ਤੁਸੀਂ ਕਲੀਅਰ ਕਰੋਗੇ ਅਗਲਾ ਆਪਣੇ ਆਪ ਹੀ ਤੁਹਾਨੂੰ ਐਡਜਸਟ ਕਰ ਲਊਗਾ, ਬਟ ਅਗਰ ਤੁਸੀਂ ਨਹੀਂ ਦੱਸਦੇ ਹੋ, ਫਿਰ ਤੁਸੀਂ ਉਸ ਤੋਂ ਬਾਅਦ ਐਡਜਸਟ ਕਰਦੇ ਹੋ 2 ਜਾਂ 3 ਵਾਰੀ, ਹੈ ਨਾ, ਅਤੇ ਉਹਨੂੰ ਬੰਦੇ ਨਹੀਂ ਲੋੜ, ਅਤੇ ਫਿਰ ਤੁਹਾਨੂੰ ਉਹੀ ਪ੍ਰੋਸੈਸ ਦੁਬਾਰਾ ਤੋਂ ਸਟਾਰਟ ਕਰਨਾ ਪੈਣਾ। ਸੋ ਜੋ ਕਿ ਵਧੀਆ ਇੰਪੈਕਟ ਨਹੀਂ ਪਾਉਂਦਾ, ਐਂਡ ਤੁਹਾਡਾ ਮੋਰਾਲ ਵੀ ਡਾਊਨ ਕਰੂਗਾ ਕਿ ਯਾਰ ਹੁਣ ਦੁਬਾਰਾ ਤੋਂ ਲੱਭੀਏ। ਸੋ ਇਹ ਚੀਜ਼ਾਂ ਨੇ ਜਿਹੜੇ ਜਦੋਂ ਤੁਸੀਂ ਕਿ ਨੋਟ ਕਰਨੀਆਂ ਨੇ, ਜਾਂ ਜਦੋਂ ਵੀ ਤੁਸੀਂ ਨਵੇਂ ਨਵੇਂ ਆਉਂਦੇ ਹੋ ਕੈਨੇਡਾ ਵਿੱਚ, ਤਾਂ ਖਿਆਲ ਵਿੱਚ ਰੱਖਣੀ ਹੈ ਜੋਬ ਲੈਣ ਲਈ, ਅਤੇ ਜੋਬ ਕਿਵੇਂ ਲੱਭਣੀ ਆ। ਅੱਜ ਜਿਵੇਂ ਤੁਹਾਨੂੰ ਮੈਂ ਦੱਸਿਆ ਕਿ ਆਹ ਸਾਰੇ ਐਪਲੀਕੇਸ਼ਨਸ ਨੇ, ਜਾਂ ਤੁਸੀਂ ਗੂਗਲ ਦੇ ਉੱਤੇ ਵੀ ਜਾ ਕੇ ਸਰਚ ਮਾਰ ਸਕਦੇ ਹੋ, ਔਫਲਾਈਨ ਵੀ ਜਾ ਕੇ ਕਰ ਸਕਦੇ ਹੋ ਰਿਜ਼ਿਊਮੇ ਡਰੋਪ, ਬਟ ਉਹ ਜ਼ਿਆਦਾ ਇਫੈਕਟਿਵ ਤਰੀਕਾ ਨਹੀਂ ਹੈਗਾ। ਸੋ ਅਗਰ ਤੁਹਾਡੇ ਮਨ ਵਿੱਚ ਹੋਰ ਕੋਈ ਜੋਬ ਨੂੰ ਲੈ ਕੇ ਜਾਂ ਫਿਰ ਕੈਨੇਡਾ ਵਿੱਚ ਵਰਕ ਨੂੰ ਲੈ ਕੇ ਕੋਈ ਕੁਐਸਚਨ ਹੋਵੇ, ਤੁਸੀਂ ਕਮੈਂਟ ਸੈਕਸ਼ਨ ਵਿੱਚ ਲਿਖ ਸਕਦੇ ਹੋ, ਐਂਡ ਐਜ਼ ਆਲਵੇਜ਼ ਆਈ ਵਿਲ ਟਰਾਈ ਕਿ ਮੈਂ ਹਰੇਕ ਕਮੈਂਟ ਦਾ ਜਿਹੜਾ ਜਵਾਬ ਆ ਉਹ ਦੇਵਾਂ।
ਤੇ ਮਿਲਦੇ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। ਉਦੋਂ ਤੱਕ ਟੇਕ ਕੇਅਰ ਐਂਡ ਸਟੇ ਸੇਫ। ਬਾਏ ਬਾਏ।